ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਮੇਰੇ ਯੂਟਿਊਬ ਚੈਨਲ 'ਤੇ। ਅਤੇ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਥੰਬਨੇਲ 'ਚ ਦੇਖ ਹੀ ਲਿਆ, ਉਹ ਤਿੰਨ ਹੈਬਿਟਾਂ, ਉਹ ਤਿੰਨ ਆਦਤਾਂ ਜੇਕਰ ਤੁਹਾਡੇ ਵਿੱਚ ਹੈਗੀਆਂ ਨੇ ਤਾਂ ਤੁਸੀਂ ਅਮੀਰ ਨਹੀਂ ਬਣ ਸਕਦੇ, ਤੁਸੀਂ ਗਰੀਬ ਹੀ ਰਹੋਗੇ। ਤਾਂ ਇਹ ਜਿਹੜੇ ਤਿੰਨ ਸਾਈਨ ਆ ਉਹ ਮੈਂ ਦੱਸਣ ਜਾ ਰਿਹਾ ਸੀਕ੍ਰੇਟ ਆਫ ਦੀ ਮਿਲੀਅਨਰ ਮਾਈਂਡ ਬੁੱਕ 'ਚੋਂ, ਜਿਹੜੀ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਹ ਤਿੰਨ ਸਾਈਨ, ਇਹ ਤਿੰਨ ਹੈਬਿਟਾਂ, ਜਿਹੜੇ ਅਮੀਰ ਲੋਕ ਆ ਉਹ ਤਾਂ ਇਹਨਾਂ ਤੋਂ ਬਹੁਤ ਹੀ ਜ਼ਿਆਦਾ ਦੂਰ ਰਹਿੰਦੇ ਨੇ, ਪਰ ਜਿਹੜੇ ਪੂਰ ਲੋਕ ਹੈ ਉਹ ਇਹਨਾਂ ਨੂੰ ਡੇਲੀ ਤੌਰ 'ਤੇ ਕਰਦੇ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਰਦਾ ਤੁਹਾਨੂੰ, ਵੀ ਮੈਂ ਇਸ ਵੀਡੀਓ 'ਚ ਗਰੀਬਾਂ ਦੀ ਇਨਸਲਟ ਨਹੀਂ ਕਰ ਰਿਹਾ, ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਉਹ ਬਹੁਤ ਹੀ ਮਿਹਨਤੀ ਹੁੰਦੇ ਆ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ। ਜਸਟ ਮੈਂ ਇਸ ਵੀਡੀਓ 'ਚ ਤੁਹਾਨੂੰ ਸੋਚ ਦਾ ਡਿਫਰੈਂਸ ਦੱਸ ਰਿਹਾ ਕਿ ਅਮੀਰ ਲੋਕੀ ਕਿਵੇਂ ਸੋਚ ਰੱਖਦੇ ਨੇ ਤੇ ਗਰੀਬ ਲੋਕੀ ਕਿਵੇਂ ਸੋਚ ਰੱਖਦੇ ਨੇ। ਤੁਹਾਨੂੰ ਵੀ ਪਤਾ, ਜੇਕਰ ਤੁਹਾਡੀ ਸੋਚ ਹੀ ਬਦਲ ਜੇ ਤਾਂ ਆਪਾਂ ਕਿੱਥੇ ਕਿੱਥੇ ਨਹੀਂ ਪਹੁੰਚ ਸਕਦੇ। ਤਾਂ ਪਹਿਲੀ ਹੈਬਿਟ ਦੀ ਗੱਲ ਕਰਦੇ ਆ। ਤੁਹਾਨੂੰ ਵੀ ਪਤਾ, ਬਹੁਤ ਸਾਰੇ ਲੋਕੀ ਬਿਜ਼ਨਸ ਕਰਦੇ ਆ ਤੇ ਬਿਜ਼ਨਸ 'ਚੋਂ ਫੇਲ ਹੋ ਜਾਂਦੇ ਆ, ਪਰ ਕਈ ਲੋਕੀ ਉਹ ਜਿਹੇ ਵੀ ਹੁੰਦੇ ਆ ਬਿਜ਼ਨਸ ਕਰਦੇ ਆ ਤੇ ਉਹ 'ਚੋਂ ਤਰੱਕੀ ਵੀ ਪਾਉਂਦੇ ਆ। ਹੁਣ ਜਿਹੜੇ ਫੇਲ ਹੋ ਜਾਂਦੇ ਆ ਉਹਨਾਂ ਨੂੰ ਤੁਸੀਂ ਜਾ ਕੇ ਪੁੱਛੋ ਵੀ ਕੀ ਗੱਲ ਬਿਜ਼ਨਸ ਬੰਦ ਕਿਉਂ ਹੋ ਗਿਆ, ਉਹ ਤੁਹਾਨੂੰ ਵਾਧੂ ਸਾਰੇ ਰੀਜ਼ਨ ਦੱਸ ਦੇਣਗੇ। ਮੇਰਾ ਫੈਮਿਲੀ ਬੈਕਗ੍ਰਾਉਂਡ ਬਿਜ਼ਨਸ ਵਾਲਾ ਨਹੀਂ, ਕੰਪੀਟੀਸ਼ਨ ਬਹੁਤ ਜ਼ਿਆਦਾ ਆ। ਅੱਛਾ, ਜੇਕਰ ਉਹਨਾਂ ਨੂੰ ਕੋਈ ਹੋਰ ਨਾ ਮਿਲੇ ਬਲੇਮ ਕਰਨ ਵਾਸਤੇ, ਉਹ ਕੀ ਕਹਿਣਗੇ, ਯਾਰ ਉਹ ਸ਼ਨੀ ਗ੍ਰਹਿ ਉਹ ਮੇਰੇ 'ਤੇ ਪ੍ਰਭਾਵਿਤ ਹੋ ਗਿਆ, ਉਹ ਗ੍ਰਹਿ ਦੀ ਨੀਤ ਸਿੱਧੀ ਨਹੀਂ ਸੀ ਮੇਰੇ 'ਤੇ। ਯਾਰ ਕੀ ਗੱਲਾਂ ਕਰੀ ਜਾਂਦੇ ਹੋ, ਐਂ ਕੋਈ ਸਕਸੈਸਫੁਲ ਬਣਦਾ? ਹੁਣ ਤੁਸੀਂ ਆਪ ਹੀ ਸੋਚੋ ਯਾਰ, ਵੀ ਉਹ ਗ੍ਰਹਿ ਨੂੰ ਕੀ ਪਈ ਆ, ਵੀ ਫਲਾਣੇ ਥਾਂ 'ਤੇ ਫਲਾਣੀ ਗਲੀ 'ਚ ਫਲਾਣੇ ਪਲਾਟ 'ਚ ਫਲਾਣੇ ਬਿਲਡਿੰਗ 'ਚ ਜਾ ਕੇ ਇੱਕ ਗੁਪਤਾ ਜੀ ਮੁੰਡਾ ਰਹਿੰਦਾ, ਉਹਦਾ ਮੈਂ ਬਿਜ਼ਨਸ ਠੱਪ ਕਰਨਾ। ਹੁਣ ਦੇਖ ਲਓ ਕੀ ਯਾਰ ਨੌਨਸੈਂਸ ਗੱਲਾਂ ਹਨ। ਤਾਂ ਪਲੀਜ਼ ਪਹਿਲਾਂ ਤਾਂ ਵਹਿਮਾਂ ਭਰਮਾਂ 'ਚੋਂ ਬਾਹਰ ਆ ਜਾਓ। ਇੰਡੀਅਨਸ ਬਹੁਤ ਜ਼ਿਆਦਾ ਵਹਿਮ ਭਰਮ ਰੱਖਦੇ ਆ, ਤਾਂ ਆਪਾਂ ਵਹਿਮ ਬਿਲਕੁਲ ਨਹੀਂ ਕਰਨੇ। ਪਰ ਜਿਹੜੇ ਕਾਮਯਾਬ ਲੋਕ ਹੁੰਦੇ ਆ ਉਹ ਕੀ ਕਰਦੇ ਆ, ਆਪਦੇ ਫੇਲੀਅਰ ਦੀ ਜ਼ਿੰਮੇਵਾਰੀ ਆਪਦੇ 'ਤੇ ਲੈਂਦੇ ਆ। ਅਗਰ ਉਹ ਫੇਲ ਹੁੰਦੇ ਆ ਤਾਂ ਉਹਨਾਂ ਨੂੰ ਅਗਰ ਤੁਸੀਂ ਜਾ ਕੇ ਪੁੱਛਦੇ ਹੋ ਤਾਂ ਉਹ ਕਹਿਣਗੇ, ਯਾਰ ਸ਼ਾਇਦ ਮੇਰੀ 'ਚ ਗਲਤੀ ਸੀਗੀ, ਮੈਂ ਕੋਈ ਗਲਤੀ ਕਰ ਰਿਹਾ ਹਾਂ। ਉਹ ਆਪਦੀਆਂ ਗਲਤੀਆਂ ਤੋਂ ਸਿੱਖਦੇ ਆ ਤੇ ਫਿਰ ਕੋਸ਼ਿਸ਼ ਕਰਦੇ, ਫਿਰ ਇੰਪਰੂਵ ਹੁੰਦੇ ਆ। ਪਰ ਫੇਲੀਅਰ ਲੋਕ ਕੀ ਕਰਦੇ ਆ, ਪਹਿਲਾਂ ਤਾਂ ਉਹ ਸਿੱਖਦੇ ਨਹੀਂ, ਬਿਨਾਂ ਸਿੱਖੇ ਸ਼ੁਰੂ ਕਰ ਦਿੰਦੇ ਆ। ਜਦੋਂ ਸ਼ੁਰੂ ਕਰ ਦਿੰਦੇ ਆ ਤਾਂ ਫੇਲ ਤਾਂ ਹੋਣਾ ਬਣਦਾ ਹੀ ਹੈ, ਜਦੋਂ ਕੋਈ ਚੀਜ਼ ਸਿੱਖੀ ਨਹੀਂ ਤਾਂ ਫੇਲ ਹੋਊਗੀ। ਤਾਂ ਉਸ ਚੀਜ਼ 'ਚੋਂ ਫੇਲ ਹੋ ਜਾਂਦੇ ਆ ਤੇ ਬਾਅਦ 'ਚ ਕਹਿੰਦੇ, ਯਾਰ ਮੇਰਾ ਤਾਂ ਲੱਕ ਹੀ ਖਰਾਬ ਹੈ, ਗਵਰਨਮੈਂਟ ਆਏ ਆ, ਫੈਮਿਲੀ ਆਏ ਆ, ਲੱਕ ਮੇਰਾ ਖਰਾਬ ਹੈ, ਸ਼ਨੀ ਗ੍ਰਹਿ ਪ੍ਰਭਾਵਿਤ ਹੈ। ਕਾਮਯਾਬ ਲੋਕ ਆਪਦੇ ਆਪ ਨੂੰ ਡੇਲੀ ਇੰਪਰੂਵ ਕਰਦੇ ਰਹਿੰਦੇ ਆ, ਉਹ ਆਪਦੇ ਆਪ ਨੂੰ ਹਰ ਰੋਜ਼ ਇੰਪਰੂਵ ਕਰਦੇ ਆ। ਜਿਵੇਂ ਕਿ ਤੁਸੀਂ ਇਸ ਵੀਡੀਓ ਨੂੰ ਵੇਖ ਕੇ ਆਪਦੇ ਆਪ ਨੂੰ ਇੰਪਰੂਵ ਕਰ ਰਹੇ ਹੋ ਅੱਜ, ਉਹ ਹਰ ਦਿਨ ਕੁਝ ਨਵਾਂ ਸਿੱਖਦੇ ਰਹਿੰਦੇ ਆ। ਉਹ ਆਪਦੇ ਦਿਨ ਨੂੰ ਵੇਸਟ ਨਹੀਂ ਜਾਣ ਦਿੰਦੇ, ਕਿਉਂਕਿ ਇਹ ਦਿਨ ਕਦੇ ਵਾਪਸ ਆਉਣ ਵਾਲਾ ਨਹੀਂ ਹੈਗਾ। ਭਾਵੇਂ ਤੁਸੀਂ ਇਨ ਫਿਊਚਰ ਕਰੋੜਾਂ ਰੁਪਏ ਦੇ ਦਿਓ, ਇਹ ਦਿਨ ਵਾਪਸ ਨਹੀਂ ਲੈ ਸਕਦੇ। ਤਾਂ ਇਸ ਦਿਨ ਨੂੰ ਚੰਗੀ ਤਰ੍ਹਾਂ ਯੂਜ਼ ਕਰਿਆ ਕਰੋ। ਤਾਂ ਪਹਿਲਾ ਪੁਆਇੰਟ ਇੱਥੇ ਕਲੀਅਰ ਹੁੰਦਾ ਕਿ ਗਰੀਬ ਲੋਕ, ਨਾਕਾਮਯਾਬ ਲੋਕ ਖੁਦ ਨੂੰ ਛੱਡ ਕੇ ਬਾਕੀ ਸਾਰਿਆਂ 'ਤੇ ਬਲੇਮ ਕਰਦੇ ਆ, ਆਪਦੇ ਆਪ ਨੂੰ ਕਦੇ ਗਲਤ ਨਹੀਂ ਦੱਸਣਗੇ, ਆਪਦੇ ਆਪ ਨੂੰ ਹਮੇਸ਼ਾ ਸਹੀ ਸਮਝਦੇ ਆ। ਤਾਂ ਠੀਕ ਹੈ, ਅਗਰ ਤੁਸੀਂ ਆਪਦੇ ਆਪ ਨੂੰ ਹਮੇਸ਼ਾ ਸਹੀ ਸਮਝੋਗੇ ਤਾਂ ਤੁਸੀਂ ਆਪਦੇ ਆਪ ਨੂੰ ਇੰਪਰੂਵ ਕਿਵੇਂ ਕਰੋਗੇ? ਜੇ ਤੁਹਾਨੂੰ ਆਪਦੀ ਗਲਤੀ ਦਾ ਹੀ ਨਹੀਂ ਪਤਾ ਹੋਊਗਾ, ਤੁਸੀਂ ਆਪਦੀ ਗਲਤੀ ਨੂੰ ਠੀਕ ਕਿਵੇਂ ਕਰੋਗੇ? ਤਾਂ ਪਹਿਲਾਂ ਆਪਦੀ ਗਲਤੀ ਮੰਨਣੀ ਸਿੱਖੋ। ਹੁਣ ਥੋੜੇ ਦਿਨ ਪਹਿਲਾਂ ਮੈਂ ਮਾਰਕੀਟ 'ਚ ਗਿਆ ਸੀਗਾ ਤੇ ਉੱਥੇ ਮੈਂ ਦੇਖਿਆ ਵੀ ਇੱਕ ਬੰਦਾ ਸ਼ੌਪ ਵਾਲੇ ਨਾਲ ਲੜ ਰਿਹਾ 50 ਰੁਪਏ ਛਡਾਉਣ ਵਾਸਤੇ। ਉਹ ਬੰਦਾ ਉਸ ਦੁਕਾਨ ਦੇ ਮਾਲਕ ਨਾਲ ਇੰਨੀ ਬਹਿਸਬਾਜ਼ੀ ਕਰ ਰਿਹਾ ਸੀ ਕਿ ਉਹ ਦੁਕਾਨ ਦਾ ਮਾਲਕ ਦੂਜੇ ਗਾਹਕਾਂ ਨੂੰ ਵੀ ਨਹੀਂ ਅਟੈਂਡ ਕਰ ਪਾ ਰਿਹਾ ਸੀਗਾ। ਫਿਰ ਥੋੜੇ ਚਿਰ ਬਾਅਦ ਜਦੋਂ ਮੈਨੂੰ ਉੱਥੇ ਸੁਣਨ ਤੋਂ ਪਤਾ ਲੱਗਿਆ ਕਿ ਇਹ ਬੰਦੇ ਦਾ ਬਿੱਲ 2000 ਬਣ ਗਿਆ ਸੀਗਾ ਤੇ ਉਸ 'ਚੋਂ ਇਹ ਸਿਰਫ 50 ਰੁਪਏ ਛਡਾਉਣ ਵਾਸਤੇ 40 ਮਿੰਟ ਲੜਦਾ ਰਿਹਾ। ਹੁਣ ਤੁਸੀਂ ਇਹ ਦੇਖੋ, ਉਹ ਬੰਦੇ ਦੀ 40 ਮਿੰਟਾਂ ਦੀ ਵੈਲਿਊ ਕਿੰਨੀ ਹੋਈ? 50 ਰੁਪਏ। ਇੱਕ ਨਾਕਾਮਯਾਬ ਬੰਦਾ ਕੀ ਕਰਦਾ ਕਿ ਉਹ ਸਬਜ਼ੀ ਮੰਡੀ ਜਾਂਦਾ, ਫੋਰ ਐਗਜ਼ਾਮਪਲ ਉਹਨੇ ਕੱਦੂ ਲੈਣੇ ਆ, ਕੱਦੂ ਉਹਨੂੰ ਪਹਿਲੀ ਰੇਹੜੀ ਤੋਂ ਹੀ ਮਿਲ ਜਾਂਦੇ 25 ਰੁਪਏ ਕਿਲੋ। ਤਾਂ ਉਹ ਨਹੀਂ, ਉੱਥੋਂ ਨਹੀਂ ਲੈਂਦਾ, ਉਹ ਸਬਜ਼ੀ ਮੰਡੀ ਪੂਰਾ ਅੱਧਾ ਘੰਟਾ ਘੁੰਮਦਾ 25 ਰੁਪਏ ਵਾਲੇ ਕੱਦੂ 20 ਰੁਪਏ 'ਚ ਲੈਣ ਵਾਸਤੇ। ਹੁਣ ਤੁਸੀਂ ਆਪ ਹੀ ਦੇਖੋ ਉਹਦੇ ਅੱਧੇ ਘੰਟੇ ਦੀ ਵੈਲਿਊ ਕਿੰਨੀ ਹੋਈ।
ਹੁਣ ਨਾਕਾਮਯਾਬ ਬੰਦੇ 10-5 ਰੁਪਈਏ ਪਿੱਛੇ ਪੂਰਾ ਆਪਦਾ ਅੱਧਾ ਘੰਟਾ ਖਰਾਬ ਕਰ ਦਿੰਦੇ ਨੇ, ਪਰ ਜਿਹੜੇ ਕਾਮਯਾਬ ਬੰਦੇ ਨੇ ਉਹ 10-20 ਰੁਪਈਏ ਪਿੱਛੇ ਆਪਦਾ ਟਾਈਮ ਵੇਸਟ ਨਹੀਂ ਕਰਦੇ। ਉਹ ਹਰ ਦਿਨ ਆਪਦੇ ਆਪ ਨੂੰ ਗਰੋ ਕਰਦੇ ਰਹਿੰਦੇ ਨੇ, ਉਹ ਆਪਦੇ ਟਾਈਮ ਦੀ ਵੈਲਿਊ ਸਮਝਦੇ ਨੇ, ਉਹ ਹਰ ਰੋਜ਼ ਇਹ ਕੋਸ਼ਿਸ਼ 'ਚ ਰਹਿੰਦੇ ਨੇ ਵੀ ਆਪਦੀ ਮੈਂ ਟਾਈਮ ਦੀ ਵੈਲਿਊ ਕਿਵੇਂ ਇਨਕਰੀਜ਼ ਕਰਾਂ। ਹੁਣ ਤੁਸੀਂ ਡਿਫਰੈਂਸ ਆਪ ਹੀ ਦੇਖ ਸਕਦੇ ਹੋ, ਨਾਕਾਮ ਲੋਕੀ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਦਾ ਇੰਨਾ ਟਾਈਮ ਖਰਾਬ ਕਰ ਦਿੰਦੇ ਨੇ, ਪਰ ਜਿਹੜੇ ਕਾਮਯਾਬ ਲੋਕ ਆ ਉਹ ਨਿੱਕੀਆਂ ਮੋਟੀਆਂ ਗੱਲਾਂ 'ਤੇ ਟਾਈਮ ਵੇਸਟ ਨਹੀਂ ਕਰਦੇ, ਬਹਿਸਬਾਜ਼ੀ 'ਚ ਆਉਂਦੇ ਨਹੀਂ। ਹੁਣ ਇੱਥੋਂ ਆਪਣਾ ਦੂਜਾ ਪੁਆਇੰਟ ਕਲੀਅਰ ਹੁੰਦਾ ਵੀ ਜਿਹੜੇ ਨਾਕਾਮਯਾਬ ਲੋਕ ਹੈ ਉਹ ਛੋਟੀ ਸੋਚ ਰੱਖਦੇ ਆ, ਅਤੇ ਜਿਹੜੇ ਕਾਮਯਾਬ ਲੋਕ ਹੈ ਉਹ ਵੱਡੀ ਸੋਚ ਰੱਖਦੇ ਆ। ਇਸ ਯੂਨੀਵਰਸ ਦਾ ਇੱਕ ਲੋ ਆ, ਜਿਸ ਚੀਜ਼ 'ਤੇ ਤੁਸੀਂ ਫੋਕਸ ਕਰਦੇ ਹੋ ਉਹ ਚੀਜ਼ ਵਧਣ ਲੱਗ ਪੈਂਦੀ ਆ। ਅਗਰ ਤੁਸੀਂ ਹੈਲਥ 'ਤੇ ਫੋਕਸ ਕਰਦੇ ਹੋ ਤਾਂ ਤੁਹਾਡੀ ਹੈਲਥ ਵਧਣ ਲੱਗ ਪੈਂਦੀ ਆ, ਅਗਰ ਤੁਸੀਂ ਬਿਜ਼ਨਸ 'ਤੇ ਫੋਕਸ ਕਰਦੇ ਹੋ ਤੁਹਾਡਾ ਬਿਜ਼ਨਸ ਵਧਣ ਲੱਗ ਪਊਗਾ। ਇਸਦਾ ਮਤਲਬ ਜੋ ਆਪਾਂ ਸੋਚਦੇ ਹਾਂ ਉਹੀ ਆਪਾਂ ਬਣ ਜਾਂਦੇ ਹਾਂ, ਪਰ ਜੇਕਰ ਆਪਾਂ ਕਿਸੇ ਚੀਜ਼ ਨੂੰ ਜਾਂ ਕਿਸੇ ਇਨਸਾਨ ਨੂੰ ਲੈ ਕੇ ਗਲਤ ਹੀ ਸੋਚੀ ਜਾਵਾਂਗੇ ਤਾਂ ਆਪਾਂ ਇਸ ਸੋਚ ਨਾਲ ਅੱਗੇ ਨਹੀਂ ਵੱਧ ਸਕਦੇ, ਕੁਝ ਵੱਡਾ ਨਹੀਂ ਕਰ ਸਕਦੇ। ਹੁਣ ਇਹ ਦੇਖੋ ਕਿ ਆਪਾਂ ਹੁਣ ਸਹੀ ਸੋਚ ਰੱਖਦੇ ਹਾਂ, ਮੈਨੂੰ ਇੰਗਲਿਸ਼ ਨਹੀਂ ਆਉਂਦੀ, ਆਉਣੀ ਵੀ ਨਹੀਂ, ਮੇਰਾ ਦਿਲ ਪੜ੍ਹਾਈ 'ਚ ਨਹੀਂ ਲੱਗਦਾ, ਲੱਗਣਾ ਵੀ ਨਹੀਂ, ਮੈਂ ਗਰੀਬ ਹਾਂ, ਹਮੇਸ਼ਾ ਰਹੋਗੇ ਜੇ ਇਸੇ ਤਰ੍ਹਾਂ ਸੋਚੀ ਜਾਓਗੇ, ਮੈਂ ਜਿਮ ਨਹੀਂ ਜਾ ਸਕਦਾ, ਜਾਇਆ ਜਾਣਾ ਵੀ ਨਹੀਂ। ਜਦ ਆਪਾਂ ਕਿਸੇ ਚੀਜ਼ ਨੂੰ ਲੈ ਕੇ ਐਕਸਕਿਊਜ਼ ਬਣਾਉਂਦੇ ਹਾਂ ਜਾਂ ਸ਼ਿਕਾਇਤਾਂ ਕਰਦੇ ਹਾਂ ਤਾਂ ਆਪਾਂ ਉਦੋਂ ਸੋਲਿਊਸ਼ਨਸ ਨੂੰ ਛੱਡ ਕੇ ਪ੍ਰੋਬਲਮਸ 'ਤੇ ਫੋਕਸ ਕਰਦੇ ਹਾਂ, ਅਤੇ ਜੇ ਆਪਾਂ ਪ੍ਰੋਬਲਮਸ 'ਤੇ ਫੋਕਸ ਕਰਾਂਗੇ ਤਾਂ ਪ੍ਰੋਬਲਮਸ ਹੀ ਵਧਣਗੀਆਂ। ਇਸ ਲਈ ਜਦੋਂ ਵੀ ਤੁਸੀਂ ਕੋਈ ਕੰਮ ਸ਼ੁਰੂ ਕਰਨ ਜਾ ਰਹੇ ਹੋ ਤਾਂ ਇਹ ਜ਼ਰੂਰੀ ਹੈ ਵੀ ਉਸ 'ਚ ਪ੍ਰੋਬਲਮਸ ਤਾਂ ਆਉਣਗੀਆਂ ਹੀ, ਤਾਂ ਤੁਸੀਂ ਪ੍ਰੋਬਲਮ 'ਤੇ ਹੀ ਨਹੀਂ ਅੜ ਕੇ ਰਹਿ ਜਾਣਾ, ਤੁਸੀਂ ਪ੍ਰੋਬਲਮਸ ਦਾ ਸੋਲਿਊਸ਼ਨ ਨੂੰ ਵੇਖਣਾ ਵੀ ਇਹਦਾ ਸੋਲਿਊਸ਼ਨ ਕੀ ਆ, ਅਤੇ ਫਿਰ ਉਸ ਪ੍ਰੋਬਲਮ ਨੂੰ ਪਾਰ ਕਰਨਾ ਹੈ। ਹੁਣ ਤੁਸੀਂ ਆਪ ਹੀ ਦੇਖੋ, ਜਿਹੜੇ ਲੋਕੀ ਸ਼ਿਕਾਇਤਾਂ ਕਰਦੇ ਰਹਿੰਦੇ ਆਪਦੀ ਜ਼ਿੰਦਗੀ 'ਚ ਹਮੇਸ਼ਾ, ਉਹਨਾਂ ਦੀ ਜ਼ਿੰਦਗੀ ਕਿੰਨੀ ਮੁਸ਼ਕਿਲ ਹੁੰਦੀ ਆ। ਆਪਾਂ ਨੂੰ ਲੱਗਦਾ ਜਿੰਨੇ ਵੀ ਗਲਤ ਕੰਮ ਹੋ ਸਕਦੇ ਸੀ ਇਸ ਬੰਦੇ ਨਾਲ ਹੀ ਹੁੰਦੇ ਆ, ਤਾਂ ਇੱਕ ਤਾਂ ਤੁਸੀਂ ਸ਼ਿਕਾਇਤਾਂ ਕਰਨੀਆਂ ਬੰਦ ਕਰ ਦਿਓ, ਪ੍ਰੋਬਲਮਸ ਦੀ ਜਗ੍ਹਾ ਸੋਲਿਊਸ਼ਨਸ 'ਤੇ ਫੋਕਸ ਕਰਿਆ ਕਰੋ, ਅਤੇ ਤੁਹਾਨੂੰ ਸ਼ਿਕਾਇਤਾਂ ਕਰਨ ਵਾਲਿਆਂ ਤੋਂ ਦੂਰ ਰਹਿਣਾ ਚਾਹੀਦਾ। ਪਰ ਜੇ ਕਿਸੇ ਵਜ੍ਹਾ ਨਾਲ ਤੁਹਾਨੂੰ ਉਹਨਾਂ ਨਾਲ ਰਹਿਣਾ ਪੈ ਰਿਹਾ ਤਾਂ ਇਸ ਚੀਜ਼ ਦਾ ਧਿਆਨ ਰੱਖਿਓ ਵੀ ਉਹਨਾਂ ਦੇ ਜਿਹੜੇ ਇਹ ਔਗਣ ਆ ਸ਼ਿਕਾਇਤਾਂ ਕਰਨ ਵਾਲੇ ਉਹ ਤੁਹਾਡੇ 'ਚ ਨਾ ਆ ਜਾਣ। ਹੁਣ ਕਈ ਲੋਕੀ ਕੀ ਕਰਦੇ ਵੀ ਜੇਕਰ ਕੋਈ ਆਪਦੀ ਪ੍ਰੋਬਲਮ ਦੱਸਣ ਆ ਰਿਹਾ ਮੇਰੇ ਕੋਲ ਤਾਂ ਉਹ ਆਪਦੀ ਪ੍ਰੋਬਲਮ ਦੱਸੂਗਾ, ਬਲਾ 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 ਬਲਾ, ਉਹ ਤੋਂ ਬਾਅਦ ਜਦੋਂ ਦੱਸ ਦੂਗਾ ਤਾਂ ਆਪਣਾ ਰਿਐਕਟ ਕੀ ਹੁੰਦਾ, ਅੱਛਾ ਯਾਰ ਤੇਰੇ ਨਾਲ ਇਹੋ ਜਿਹੀ ਪ੍ਰੋਬਲਮ ਹੋਈ, ਹੁਣ ਮੈਂ ਦੱਸਦਾ ਮੇਰੇ ਨਾਲ ਕਿਹੋ ਜਿਹੀ ਪ੍ਰੋਬਲਮ ਹੋਈ ਸੀਗੀ। ਤਾਂ ਇੱਥੋਂ ਆਪਣਾ ਤੀਜਾ ਪੁਆਇੰਟ ਕਲੀਅਰ ਹੁੰਦਾ ਵੀ ਜਿਹੜੇ ਨਾਕਾਮਯਾਬ ਲੋਕ ਹੈ ਉਹ ਸ਼ਿਕਾਇਤਾਂ ਕਰਦੇ ਆ, ਪ੍ਰੋਬਲਮਸ 'ਤੇ ਫੋਕਸ ਕਰਦੇ ਆ, ਪਰ ਜਿਹੜੇ ਕਾਮਯਾਬ ਲੋਕ ਹੈ ਉਹ ਆਪਦੀ ਫੇਲੀਅਰ ਦੀ ਜ਼ਿੰਮੇਵਾਰੀ ਖੁਦ 'ਤੇ ਲੈਂਦੇ ਆ ਅਤੇ ਸੋਲਿਊਸ਼ਨਸ 'ਤੇ ਫੋਕਸ ਕਰਕੇ ਪ੍ਰੋਬਲਮਾਂ ਨੂੰ ਪਾਰ ਕਰਦੇ ਆ, ਜਿਹੜੀਆਂ ਕਿ ਤੁਹਾਡੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਜੇ ਹੈਗੀਆਂ ਤਾਂ ਇਹਨਾਂ 'ਤੇ ਕੰਮ ਕਰੋ, ਇਹਨਾਂ ਨੂੰ ਰਿਮੂਵ ਕਰੋ। ਕੰਮ ਕਰਨ ਵਾਸਤੇ ਤੁਹਾਨੂੰ ਮੈਂ ਇੱਕ ਚੈਲੇਂਜ ਦਿੰਦਾ, ਤੁਸੀਂ ਇੱਕ ਹਫ਼ਤੇ ਦਾ ਚੈਲੇਂਜ ਲੈ ਲਓ ਵੀ ਇੱਕ ਹਫ਼ਤੇ ਤੱਕ ਤੁਸੀਂ ਕਿਸੇ ਨੂੰ ਵੀ ਕੋਈ ਬਲੇਮ ਨਹੀਂ ਕਰਨਾ, ਜੇਕਰ ਤੁਹਾਡੇ ਤੋਂ ਗਲਤੀ ਹੋਈ ਹੈ ਤੁਸੀਂ ਐਕਸੈਪਟ ਕਰਨੀ ਆ, ਕਿਸੇ ਹੋਰ 'ਤੇ ਸ਼ਿਕਾਇਤਾਂ ਨਹੀਂ ਕੱਢਣੀਆਂ। ਆਈ ਹੋਪ ਅੱਜ ਦੀ ਵੀਡੀਓ ਤੁਹਾਡੀ ਲਾਈਫ 'ਚ ਥੋੜ੍ਹੀ ਇੰਪਰੂਵਮੈਂਟ ਕਰੂਗੀ। ਜੇ ਤੁਹਾਨੂੰ ਲੱਗਿਆ ਵੀ ਇਹ ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਸੀ ਤਾਂ ਜ਼ਰੂਰ ਇਸ ਵੀਡੀਓ ਨੂੰ ਲਾਈਕ ਕਰਿਓ, ਅਤੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਥੈਂਕ ਯੂ।